ਹਾਲੇ ਤੱਕ ਜਿੱਥੇ ਆਪਾਂ ਦੇਖ ਰਹੇ ਹਾਂ ਗੱਗੀ ਬਾਂਸਰਾ 855 ਤੇ ਦੋਵੇਂ ਪਾਸੇ ਸੋਨਾਲੀਕਾ ਦੀ ਆਪਾਂ ਗੱਲ ਕਰ ਰਹੇ ਹਾਂ। ਗੁਰਦੀਪ ਹਰਿਆਊ ਵਾਲਾ ਸਾਡਾ ਵੀਰ ਪੁੱਜ ਗਿਆ, ਧੰਨਵਾਦ ਹੈ। ਜਿੰਨੇ ਵੀ ਟਰੈਕਟਰਾਂ ਵਾਲੇ ਵੀਰ ਭਾਵੇਂ ਗੱਲ ਲੋਨੀ ਮੱਲੇਵਾਲ ਬਹੁਤ ਸੰਦਾ ਸੋਨਾਲੀਕਾ ਤੇਜ ਚੰਦ 3600 ਜੈਂਟਾ 555 ਨਿਰਮਾਣ 855 ਬਰਫ ਮੌੜ ਰੋਟੀ 855 ਹਰਵੀਰ ਅਰਜਨ ਬਸ ਗੁਰਦੀਪ ਨਿਊ